काले भाई की हाल ने हाल ता प्रभा मंदे ही आ पूरा के में मुर्दा मुल मेहनत दा के में की सिस्टम ऐत की ऐत की ता बड़ा मन दुखी है यार के में भाई की गल पुछी ना भी सारी सब्जी दा बुरा हाल है। अच्छा जिन्नी भी आपा जेड़ी सब्जी लाई है किसान ब्राह्मण ने लाई है जेड़ी बहुत मन दुखी है भी बस जी नहीं करदा खेत च बड़न नु मैं लगता बी तुसी ये यार खर्चा भी वाहवा करी बैठे हो हाँ जिम्मे शिमला मिर्च ते किन्ना खर्चा आंदा किले का बी मैं सुनाउणा तेनू गल जिम्मे आपां शिमला मिर्च ती गल रख ली है ना हाँ बी तां लख रुपया एक किले ते खर्चा आंदा गा। अच्छा लख रुपया किले दा लख रुपया किले दा खर्चा आंदा ठीक है लफाफे रिंगा ओदो देखो ठंड बहुत ज्यादा हुंदी है ना ते ओदो भी मन रातां पाले च लंघदियां ने ते ठंड दा दौर हुंदा जिवें लफाफे ते लाला रिंगा ते लाला बाह बहाई ते लाला ते ओदो भी जनरेटरां नाल कई वारी मन जदों आपां पौध लाउणे आ पाणी लाउणा पैंदा ठीक है गुड गडाई लाला मेहनत मजदूरी लाला है ना ते सारा जे आपां जोड़ तोड़ ला लईए लख रुपए दे बग जांदा प्लस हो जांदा लख तो लख प्लस हो जांदा विच बी बू दा विच बी बी पै जांदा 25 20 25000 दा तां। अच्छा ठीक है हां ਤੇ ਹੁਣ ਕਿਵੇਂ ਹੁਣ ਕੀ ਮੁੱਲ ਮੋੜਦੀਆਂ ਹੁਣ ਇਹ ਕੀ ਮੰਨ ਲਾ ਰੇਟ ਰੂਟ ਕੀ ਚੱਲਦਾ ਇਹਨਾਂ ਦਾ ਵੀਰੇ ਹੁਣ ਦੀ ਕੜੀ ਤਾਂ ਕੋਈ ਮੁੱਲ ਨ਀ ਮੋੜਦੀਆਂ ਖਰਚਾ ਉੱਤੋਂ ਦੀ ਆ ਹੁਣ ਇਹ 15 ਰੁਪਏ ਦਾ 20 ਰੁਪਿਆਂ ਦਾ ਲਫਾਫਾ ਵਿਕ ਰਿਹਾ ਇਹਦਾ 15 ਕਿਲੋ ਵਾਲਾ। ਅੱਛਾ ਬਾਈ ਯਾਰ ਇੰਨੀ ਮੰਦੀ ਹਾਲਤ 20 ਰੁਪਏ ਦਾ ਮੰਨ ਲਾ 20 ਕਿਲੋ ਵਾਲਾ ਲਫਾਫਾ ਜਿਵੇਂ ਅੱਜ ਤਰੀਕ ਹੋ ਗਈ 20 ਅਪ੍ਰੈਲ ਫੇਰ ਤਾਂ ਬਾਈ ਯਾਰ ਇਹਦੇ ਨਾਲੋਂ ਤਾਂ ਪਸ਼ੂਆਂ ਵਾਲੀ ਤੂੜੀ ਮਹਿੰਗੀ ਆ ਯਾਰ ਤੂੜੀ ਮਹਿੰਗੀ ਹੈ ਬੰਦਿਆਂ ਨੇ ਖਾਣੀ ਹੈ ਸ਼ਿਮਲਾ ਮਿਰਚ ਹਰੇਕ ਮੰਨਲਾ ਵਧੀਆ ਡਿਸ਼ ਚ ਸ਼ਿਮਲਾ ਮਿਰਚ ਪੈਂਦੀ ਹੈ ਬਹੁਤ ਵਧੀਆ ਮੰਨ ਇਹ ਤਿਆਰ ਕਰੀ ਸੀਗੀ ਆਪਾਂ ਹਾਂ ਹੁਣ ਲਾ ਲਓ ਸਾਹਿਬ ਤੁਸੀਂ ਲੋਆਂ ਪਈ ਜਾਂਦੀਆਂ ਨੇ ਹਾਂ ਬਾਈ ਹੁਣ ਵੀ ਇਹਨੂੰ ਜਨਰੇਟਰ ਲਾ ਕੇ ਦੇਣੇ ਅੱਛਾ ਕਣਕਾਂ ਦਾ ਟਾਈਮ ਸੀਗਾ ਹਾਂ ਤੇ ਜਨਰੇਟਰਾਂ ਨਾਲ ਇਹਨੂੰ ਪਾਣੀ ਲਾਉਣੇ ਪੈਂਦੇ ਆ ਜਨਰੇਟਰ ਦਾ ਪਾਣੀ ਹਾਂ ਜਾਂ ਰਾਤ ਨੂੰ ਬਿਜਲੀ ਆਉਂਦੀ ਆ ਤਾਂ ਰਾਤ ਨੂੰ ਡਿਊਟੀ ਦੇਣੀ ਪੈਂਦੀ ਆ ਹਨਾ ਠੀਕ ਹੈ ਵੀ ਯਾਰ ਦੁਖੀ ਮਨ ਹੈ ਵੀ ਮੰਨ ਲਾ ਆਪਾਂ ਕਹਿ ਦਿੰਨੇ ਆ ਵੀ ਯਾਰ ਜਿਹੜੀ ਚੀਜ਼ ਮੰਨ ਲਾ ਵੀ ਖਰਾਬ ਹੁੰਦੀ ਆ ਕਿਵੇਂ ਵੀ ਇਹ ਤਾਂ ਤੂੜੀ ਆ ਯਾਰ ਆਪਾਂ ਉਹਨੂੰ ਤੂੜੀ ਕਹਿ ਦਿੰਨੇ ਆ ਪਰ ਇਹ ਤਾਂ ਤੂੜੀ ਨਾਲੋਂ ਵੀ ਮੰਦੀ ਹੋ ਰਹੀ ਆ ਯਾਰ ਹੁਣ ਹਨਾ ਵੀ ਆਪਾਂ ਜਿਵੇਂ ਕੱਲੀ ਬਚਤ ਦੀ ਗੱਲ ਕਰ ਲਈਏ ਵੀ ਸ਼ਿਮਲਾ ਮਿਰਚ ਐ ਵੀ ਕੱਲੀ ਬਚਤ ਦੀ ਗੱਲ ਨਹੀਂ ਹੈਗੀ ਵੀ ਐਤਕੀ ਇਹਨੇ ਖਰਚਾ ਵੀ ਪੂਰਾ ਨਹੀਂ ਕਰਨਾ ਐਤਕੀ ਖਰਚਾ ਪੂਰਾ ਨਹੀਂ ਕਰਨਾ ਬਾਕੀ ਜਿਹੜੀ ਤੁਹਾਡੀ ਮੰਨ ਲਾ ਆਪਦੀ ਮਜ਼ਦੂਰੀ ਆ ਚਾਰ ਜਣੇ ਤੁਸੀਂ ਭੱਜੇ ਫਿਰਦੇ ਹੋ ਬਾਈ ਦੇਖਦੇ ਆ ਹਨਾ ਫੁੱਲ ਤੁਹਾਡੀ ਮਿਹਨਤ ਹੈ ਉਹ ਤਾਂ ਮੁੜਨੀ ਕੀ ਹੈ ਆਪਦਾ ਖਰਚਾ ਵੀ ਨਹੀਂ ਮੁੜਦੀ ਬਹੁਤ ਬੰਦੇ ਮਨ ਬੀਬੀਆਂ ਕੰਮ ਕਰਦੀਆਂ ਖੇਤਾਂ 'ਚ ਕਾਮੇ ਨਾਲ ਆਪਣੇ ਭਰਾ ਕੰਮ ਕਰਦੇ ਆ ਹਾਂ ਹਾਂ ਜਿਨ੍ਹਾਂ ਨਾਲ ਰੁਜ਼ਗਾਰ ਮਿਲਦਾ ਹੈ ਰੁਜ਼ਗਾਰ ਮਿਲਦਾ ਉਹਨਾਂ ਨੇ ਵੀ ਇੰਨਾ ਮੰਨਿਆ ਕਿ ਉਹ ਮੰਨਿਆ ਵੀ ਇਹ ਗੱਲ ਬਣ ਕੀ ਗਈ ਅੱਛਾ ਇਹ ਕੱਲੀ ਸ਼ਿਮਲਾ ਦਾ ਨਹੀਂ ਹੈਗਾ ਬੰਦਾ ਅੱਛਾ ਜਿੰਨੀ ਵੀ ਸਬਜ਼ੀ ਸਾਰੀ ਕੋਈ ਲੱਗੀ ਆ ਜਿਵੇਂ ਕੱਦੂ ਹੋ ਗਏ ਹਾਂ ਤੇ ਭਿੰਡੀ ਸ਼ਿਮਲਾ ਹੋ ਗਈ ਤੇ ਗੋਭੀ ਹੋ ਗਈ ਪੱਤ ਗੋਭੀ ਹੋ ਗਈ ਬਾਈ ਬੈਂਗਣ ਬੂੰਗਣ ਹੋ ਗਏ ਬੁਰਾ ਹਾਲਤ ਹੋਈ ਪਈ ਆ ਮੰਡੀਆਂ ਚ ਜਾਣ ਨੂੰ ਜੀ ਨੀ ਕਰਦਾ ਜਦੋਂ ਉੱਥੇ ਠੁੱਡੇ ਵੱਜਦੇ ਆ ਲਫਾਫਿਆਂ ਨੂੰ ਬਾਈ ਦੁਖੀ ਹੁੰਦਾ ਮਨ ਬਹੁਤ ਔਖਾ ਭਰਾਵਾ ਜਦੋਂ ਇੰਨੀ ਮਿਹਨਤ ਕਰਕੇ ਹਨਾ ਮੁੱਲ ਨਹੀਂ ਮੁੜਦਾ ਚੱਲ ਵੀ ਮੰਨ ਲਾ ਆਪਣੀ ਦਿਹਾੜੀ ਤਾਂ ਬੰਦੇ ਦੀ ਖੁਦ ਦੀ ਮੁੜਨੀ ਕੀ ਆ ਜਦੋਂ ਇਹਦਾ ਆਪਦਾ ਮੰਨ ਲਾ ਆਈ ਸੀ ਨਾ ਬਦਲਾ ਨਹੀਂ ਮੁੜਦਾ ਜਿਵੇਂ ਹੁਣ ਆਪਾਂ ਬਦਲਾ ਕਰਦੇ ਆ ਖੇਤੀ ਦਾ ਹਨਾ ਕਿਸੇ ਹੋਰ ਪਾਸੇ ਨੂੰ ਭਜਦੇ ਆ ਮਨ ਕੋਈ ਕੱਦੂ ਲਾਉਂਦਾ ਕੋਈ ਖਰਬੂਜਾ ਲਾਉਂਦਾ ਕੋਈ ਕੁਛ ਲਾਉਂਦਾ ਵੀ ਰੇਟ ਮਿਲੇ ਉਹਨੂੰ ਉਹਦੀ ਮਿਹਨਤ ਦਾ ਮੁੱਲ ਮਿਲੇ ਕਿਸਾਨ ਕੋਈ ਵੀ ਭਰਾ ਖੇਤੀ ਕਰਦਾ ਉਹਨੂੰ ਉਹਦੀ ਮਿਹਨਤ ਦਾ ਮੁੱਲ ਮਿਲ ਜੇ ਤਾਂ ਉਹਨੇ ਕਿੰਨੇ ਘਰਾਂ ਦਾ ਰੁਜ਼ਗਾਰ ਚਲਾਉਣਾ ਹੁੰਦਾ ਆਪਦੇ ਬੱਚੇ ਵੀ ਪਾਲਣੇ ਹੁੰਦੇ ਆ ਲਿਮਟਾਂ ਵੀ ਭਰਨੇ ਹੁੰਦੇ ਕਿਸੇ ਨੇ ਕੋਈ ਕਾਰਜ ਵਗੈਰਾ ਵੀ ਕਰਨੇ ਹੁੰਦੇ ਹਨਾ ਸਹੀ ਗੱਲ ਜਦੋਂ ਉਹਨੂੰ ਮੁੱਲ ਮਿਲੂਗਾ ਤਾਂ ਫਿਰ ਹੁਣ ਵਿੱਚ ਤਾਂ ਵਾਹੁਣ ਨੂੰ ਮਜਬੂਰ ਹੋ ਰਿਹਾ ਕਿਸਾਨ ਵਾਹੁਣ ਦਾ ਹੱਲ ਤਾਂ ਨਹੀਂ ਹੈਗਾ ਇਹ ਵਾਹੁਣ ਦਾ ਪਰ ਵਾਹੁਣ ਦਾ ਹੱਲ ਨਹੀਂ ਹੈਗਾ ਸਹੀ ਗੱਲ ਆ ਬਾਈ ਹਾਂ ਫਿਰ ਬਾਈ ਜਦੋਂ ਹੁਣ ਮੰਨ ਲਾ ਯਾਰ 15 ਕਿਲੋ ਵਾਲਾ ਲਫਾਫਾ 15 ਰੁਪਈਆਂ ਦਾ ਯਾਰ ਫਿਰ ਤਾਂ ਯਾਰ ਮੈਂ ਤੂੰ ਐ ਲਾ ਲਾ ਵੀ ਇਹ ਚੋਂ ਮੰਨ ਲਾ ਲੇਬਰ ਵੀ ਨਹੀਂ ਮੁੜਦੀ ਯਾਰ ਬਾਕੀ ਜਿਹੜਾ ਉੱਤੇ ਡੇਲੀ ਦਾ ਖਰਚਾ ਆਉਂਦਾ ਚਾਹ ਪਾਣੀ ਦਾ ਹੋ ਗਿਆ ਲੇਬਰ ਨੂੰ ਲਿਆਈ ਦਾ ਖਰਚਾ ਡੀਜ਼ਲ ਦਾ ਹਨਾ ਉਹ ਤਾਂ ਮੁੜਨਾ ਹੀ ਕੀ ਹੈ ਹਾਂ ਉਹ ਵੀ ਵਿਚਾਰੇ ਦੁਖੀ ਆ ਸਭ ਸਹੀ ਗੱਲ ਆ ਬਾਈ ਆਪਣੇ ਨਾਲ ਹੀ ਉਹਨਾਂ ਦਾ ਰੁਜ਼ਗਾਰ ਚੱਲਣਾ ਹੁੰਦਾ ਕਿਸਾਨ ਨਾਲ ਹੀ ਚੱਲਣਾ ਹੁੰਦਾ ਫਿਰ ਗਾਹਾਂ ਨੂੰ ਤਾਂ ਮਨ ਇੰਨਾ ਮਨ ਦੁਖੀ ਹੋ ਗਿਆ ਵੀ ਕੱਦੂਆਂ ਦੀ ਵੱਲ ਵੀ ਨਾ ਲਾਈਏ ਸਹੀ ਲਾਉਂਦੇ ਜਿਹੜੇ ਸਭ ਤੇ ਹਾਲਾਤ ਆ ਜੜ ਕੱਦੂ ਦੀ ਮੰਨ ਲੈ ਇਹ ਤਾਂ ਮੈਂ ਤੇਰੇ ਨਾਲ ਸਹਿਮਤ ਆ ਬਾਈ ਵੀ ਯਾਰ ਹੁਣ ਇੰਨਾ ਪਾਲ ਕੇ ਪੁੱਤਾਂ ਵਾਂਗੂ ਹੁਣ ਜਿਵੇਂ ਤੁਸੀਂ ਮੰਨ ਲਓ ਕਣਕ ਦਾ ਸੀਜ਼ਨ ਹੈ ਰਾਤਾਂ ਨੂੰ ਪਾਣੀ ਲਾਉਣੇ ਹੋ ਠੀਕ ਹੈ ਜੇ ਮਿਰਚ ਸੁੱਕਦੀ ਹੈ ਫਿਰ ਦਿਨੇ ਜਨਰੇਟਰ ਮੰਨ ਲਾ ਤੇਲ ਬਾਲ ਕੇ ਲਾਉਣੇ ਹੋ ਫਿਰ ਇੰਨਾ ਖਰਚਾ ਕਰਕੇ ਜਦੋਂ ਯਾਰ ਕੁਛ ਪੱਲੇ ਨਹੀਂ ਪੈਂਦਾ ਯਾਰ ਸੱਚੀ ਗੱਲ ਬੰਦ ਕਰਤੀ ਤੋੜਨੀ ਸਾਰੇ ਭਰਾਵਾਂ ਨੇ ਵਿੱਚ ਕਰਤੀ ਬੰਦ ਜਦੋਂ ਉੱਤੋਂ ਦੀ ਵੀ ਬੰਦ ਹੋ ਗਈ ਅੱਜ ਅਪ੍ਰੈਲ ਕਿਨੇ 21 ਅੱਜ 21 ਅਪ੍ਰੈਲ 2023 ਤੇ
ਤੋੜਨੀ ਬੰਦ ਹੋ ਗਈ ਫਿਰ ਅਗਲਾ ਕਹਿੰਦਾ ਹੱਡ ਪੈਂਦੀ ਆ ਸਹੀ ਗੱਲ ਆ ਬਾਈ ਸਹੀ ਗੱਲ ਇੱਥੋਂ ਤੇ ਬਾਈ ਹੁਣ ਜਿਵੇਂ ਤੁਸੀਂ ਤੋੜਨੀ ਬੰਦ ਕਰਤੀ ਜਿਵੇਂ ਬੂਟੇ ਭਰ ਗਏ ਟੁੱਟਦੇ ਆ ਨੁਕਸਾਨ ਹੁੰਦਾ ਉਹ ਫੇਰ ਵੀ ਤੁਹਾਡਾ ਬੂਟੇ ਟੁੱਟਦੇ ਨੇ ਨੇਰੀ ਚ ਖੜਾ ਜਾਂਦਾ ਟੁੱਟ ਜਾਂਦੇ ਨੇ ਗਲ ਜਾਂਦੀ ਆ ਖੜੀ ਖੜੀ ਆ ਦਾਗੀ ਹੋ ਜਾਂਦੀ ਆ ਧੁੱਪਾਂ ਨਾਲ ਇਸ ਤਰ੍ਹਾਂ ਧੁੱਪ ਇਹਨੂੰ ਦਾਗੀ ਕਰੀ ਜਾਂਦੀ ਆ ਸਹੀ ਗੱਲ ਆ ਬਾਈ ਇਹ ਨੁਕਸਾਨ ਹੋ ਰਿਹਾ ਹਾਂ ਸਾਰੀ ਮਨ ਉੱਤੋਂ ਦਾਗੀ ਕਰਤੀ ਹੁਣ ਜਿਹੜਾ ਹੈਗਾ ਫਿਰ ਤੋੜ ਕੇ ਕਰੀਏ ਵੀ ਕੀ ਸਹੀ ਗੱਲ ਆ ਜਦੋਂ ਗਾਹਾਂ ਨੀ ਕੋਈ ਸਾਨੂੰ ਮੁੱਲ ਨੀ ਮਿਲ ਰਿਹਾ ਇਹ ਬਾਈ ਇਹ ਦੇਖੋ ਆ ਕਿੰਨੀ ਮਿਹਨਤ ਨਾਲ ਪਾਲੀ ਹੈ ਜੇ ਤੋੜਦੇ ਹੈ ਤਾਂ ਵੀ ਨੁਕਸਾਨ ਹੈ ਜੇ ਨਹੀਂ ਤੋੜਦੇ ਤਾਂ ਵੀ ਨੁਕਸਾਨ ਹੈ ਹੁਣ ਕਿਸਾਨ ਵਿਚਾਰਾ ਕਿੱਧਰਲੇ ਪਾਸੇ ਜਾਵੇ ਦੋਨਾਂ ਪਾਸੇ ਨੁਕਸਾਨ ਜੇ ਤੋੜਦੇ ਹੈ ਤਾਂ ਮੁੱਲ ਨਹੀਂ ਮਿਲਦਾ ਜੇ ਨਹੀਂ ਤੋੜਦੇ ਤਾਂ ਇਹ ਧੁੱਪ ਨਾਲ ਦਾਗੀ ਹੁੰਦੀ ਹੈ ਖਰਾਬ ਹੁੰਦੀ ਹੈ ਹੁਣ ਵਿਚਾਰੇ ਕਿਸਾਨ ਕਰਨ ਤਾਂ ਕੀ ਕਰਨ ਜੇ ਨਹੀਂ ਬਾਈ ਜੇ ਕਿਸਾਨ ਇਹਨੂੰ ਵਾਹੁੰਦਾ ਵਾਹੁਣ ਲੱਗਣਾ ਤਾਂ ਹੱਲ ਹੈ ਵਾਹੁਣ ਨਾਲ ਵੀ ਹੱਲ ਨਹੀਂ ਫਿਰ ਕਰੇ ਕਿੰਨੀ ਕੁ ਵਾਦੂਆ ਵਾ ਕੇ ਜੇ ਤੂੰ ਵਾਲੇਗਾ ਬਾਈ ਵਾਲੂ ਜਾਂ ਕੋਈ ਹੋਰ ਵਾਲੂ ਵਾ ਨਾ ਕੋਈ ਹੱਲ ਥੋੜੀ ਹੋ ਜੂਗਾ ਹੱਲ ਨਹੀਂ ਹੈ ਸਹੀ ਗੱਲ ਆ ਬਾਈ ਹੁਣ ਇੰਨਾ ਤੁਸੀਂ ਖਰਚਾ ਜਿਵੇਂ ਹਾਂ ਠੰਡਾ ਉਦੋਂ ਜਦੋਂ ਸਿਆਲ ਸੀਗਾ ਸਿਆਲ ਮਹੀਨੇ ਚ ਮੰਨ ਕਿੰਨੀ ਮਿਹਨਤ ਕੀਤੀ ਹੈ ਸਾਰੇ ਭਰਾਵਾਂ ਨੇ ਕੀਤੀ ਹੈ ਲਫਾਫਾ ਲਾਇਆ ਰਿੰਗ ਲਾਏ ਵੀ ਮਹਿੰਗੇ ਤੋਂ ਮਹਿੰਗਾ ਬੀਜ ਲਿਆਂਦਾ ਕਿਉਂ ਵੱਖੋ ਵੱਖਰਾ ਬੀਜ ਹੈ ਇਹਦਾ ਹਰੇਕ ਚ ਤੇ ਉੱਤੇ ਫਿਰ ਕੰਪਿਊਟਰ ਕਰਾਹੇ ਲੱਗਦੇ ਆ ਖੇਤਾਂ ਦੇ ਵਿੱਚ ਸਹੀ ਗੱਲ ਆ ਤੇ ਫਿਰ ਜਿਹੜੇ ਕੰਮੇ ਵੀ ਰਮਣ ਖਾਦ ਵਗੈਰਾ ਖੰਡਾਉਣੀ ਹੈ ਨਾ ਪਾਉਣੀ ਚਾਰ ਪੰਜ ਰੁਪਿਆਂ ਦਾ ਕੋਈ ਆਉਂਦੀ ਹੁੰਦੀ ਹੈ ਉਹ ਲਾਸਟ ਤੇ ਆਉਂਦੀ ਹੁੰਦੀ ਹੈ ਉਹ ਮਈ ਮਨ ਜੂਨ ਮਹੀਨੇ ਚ ਆ ਜਾਂਦੀ ਹੈ ਕਈ ਵਾਰੀ ਮਨ ਉਦੋਂ ਮੰਦਾ ਚੱਲ ਉਦੋਂ ਕਿਉਂ ਉਦੋਂ ਆਪਾਂ ਕੁਛ ਨਾ ਕੁਛ ਵੇਚ ਵੱਟ ਲੈਂਦੇ ਹਾਂ ਕੋਈ ਬਣ ਜਾ ਹੁਣ ਤਾਂ ਸ਼ੁਰੂ ਚ ਹੀ ਮੰਦਾ ਹੁਣ ਸ਼ੁਰੂ ਚ ਉਹ ਵੀ ਮੰਦਾ ਇੰਨਾ ਵੀ ਮਤਲਬ ਇੱਕ ਰੁਪਏ ਯਾਰ ਕੋਈ ਰੇਟ ਹੈ ਯਾਰ ਸ਼ੁਰੂ ਚ ਮੰਦਾ ਦਾ ਕਹਿੰਦੇ ਕਰੋਨਾ ਕਾਲ ਚ ਨਹੀਂ ਆਇਆ ਹੈਗਾ ਕਰੋਨਾ ਚ ਨਹੀਂ ਆਇਆ ਕਰੋਨਾ ਚ ਨਹੀਂ ਆਇਆ ਹੈਗਾ ਨਾ ਕਹਿੰਦੇ ਜਦੋਂ ਕਰੋਨਾ ਸੀਗੀ ਉਦੋਂ ਵੀ ਸਾਡੀ ਮਿਰਚ ਗਲੀ ਸੀ ਖੇਤਾਂ ਦੇ ਵਿੱਚ ਪਰ ਉਦੋਂ ਮਨ ਕੋਈ 2-4 ਰੁਪਏ ਮਨ ਟੱਪ ਜਾਂਦੀ ਸੀਗੀ ਠੀਕ ਹੈ ਕਰੋਨਾ ਦੇ ਵਿੱਚ ਵੀ ਨਹੀਂ ਸੀਗਾ ਮਨ ਐਤਕੀ ਤਾਂ ਯਾਰ ਪਤਾ ਹੀ ਨਹੀਂ ਕੀ ਭਾਣਾ ਬਣ ਗਿਆ ਐਤਕੀ ਤਾਂ ਕਰੋਨਾ ਕਾਲ ਤੋਂ ਵੀ ਹਨਾ ਬਾਈ ਵੀ ਵੈਸੇ ਇੱਕ ਸੋਚਣ ਵਾਲੀ ਗੱਲ ਹੈ ਐਡਾ ਮੁਲਕ ਹੈ ਇੰਨੇ ਦੁਨੀਆ ਖਾਣ ਵਾਲੀ ਆ ਸਬਜ਼ੀ ਪਰ ਫਿਰ ਵੀ ਇੰਨਾ ਸਾਰਾ ਦੇ ਰੇਟ ਕਿਉਂ ਨਹੀਂ ਕਿੱਥੇ ਕੀ ਕਿੱਧਰਲੇ ਪਾਸੇ ਕੀ ਤਾਂਹੀਓ ਫਿਰ ਮਿਹਨਤ ਤਾਂ ਕਰਨ ਨੂੰ ਨਹੀਂ ਜੀ ਕਰਦਾ ਸਹੀ ਗੱਲ ਆ ਬਾਈ ਜਿਵੇਂ ਆਏ ਸੀ ਸਾਰੇ ਮੁੰਡੇ ਨਵੇਂ ਮੁੰਡੇ ਪੁਰਾਣੇ ਆਪਣੇ ਬਜ਼ੁਰਗਾਂ ਨੇ ਮਿਹਨਤ ਕੀਤੀ ਸੀ ਆਦੇ ਪਿਓ ਪੁੱਤਾਂ ਨਾਲ ਲੱਗ ਕੇ ਹੈ ਨਾ ਰੁਜ਼ਗਾਰ 10-20 ਘਰਾਂ ਦਾ ਹੋਰ ਵੀ ਰੁਜ਼ਗਾਰ ਤੁਰਦਾ ਸੀਗਾ ਕੋਈ ਗੱਡੀਆਂ ਲੈ ਕੇ ਜਾਂਦਾ ਸੀ ਕੋਈ ਤੋੜਦਾ ਸੀ ਕੋਈ ਕੁਛ ਤੇ ਪਰ ਫਿਰ ਅਗਲਾ ਕਹਿੰਦਾ ਯਾਰ ਕਣਕ ਬੀਜ ਲਓ ਬਾਈ ਸਹੀ ਗੱਲ ਹੈ ਇਹ ਹੁਣ ਜਦੋਂ ਆਪਾਂ ਬਦਲਾਅ ਦੀ ਖੇਤੀ ਵੱਲ ਭਾਜਦੇ ਹਾਂ ਨਾ ਜਾਂ ਜਿਵੇਂ ਹੁਣ ਆਪਾਂ ਕਹਿ ਦਿੰਦੇ ਹਾਂ ਵੀ ਯਾਰ ਵੀ ਜਿਵੇਂ ਝੋਨਾ ਵੀ ਮੰਨ ਲਓ ਪਾਣੀ ਜ਼ਿਆਦਾ ਖਾਂਦਾ ਆਪਾਂ ਬਦਲਾਅ ਦੀ ਖੇਤੀ ਵੱਲ ਭਾਜਦੇ ਹਾਂ ਬਦਲਾਅ ਦੀ ਖੇਤੀ 'ਚ ਵੀ ਕਈ ਵਾਰੀ ਕਿਉਂ ਖੇਤੀ ਬਾਈ ਖੁੱਲ੍ਹੇ ਅਸਮਾਨ ਥੱਲੇ ਹੈ ਇਹਦਾ ਕੋਈ ਪਤਾ ਨਹੀਂ ਵੀ ਕਿਵੇਂ ਕੀ ਬਣੂ ਆ ਇਹ ਤਾਂ ਮੌਕੇ 'ਤੇ ਹੀ ਪਤਾ ਲੱਗਦਾ ਹੁਣ ਜਿਵੇਂ ਬਹੁਤ ਆਸਾਂ ਸੀ ਮਿਰਚਾਂ ਨਾਲ ਹੁਣ ਮੌਕੇ 'ਤੇ ਰੁਪਈਏ ਕਿਲੋ ਆ ਬਈ ਸਾਰੀਆਂ ਆਸਾਂ 'ਤੇ ਪਾਣੀ ਫਿਰ ਗਿਆ ਹੈ ਨਾ ਹੁਣ ਵਿਚਾਰਾ ਕਿਸਾਨ ਜਾਵੇ ਤਾਂ ਜਾਵੇ ਕਿਹੜੇ ਪਾਸੇ ਫਿਰ ਐਂ ਮਨ ਦੁਖੀ ਹੁੰਦਾ ਵੀ ਆਪਾਂ ਕਣਕ 'ਚੋਂ ਨਹੀਂ ਲਾ ਲਿਆ ਕਰੀਏ ਵੀ ਜਦੋਂ ਇੱਧਰੋਂ ਨਹੀਂ ਕੁਛ ਬਣਿਆ ਕੋਈ ਕੁਛ ਵੀ ਲਾਉਂਦਾ ਹਾਂਜੀ ਖਰਬੂਜਾ ਲਾਉਂਦਾ ਜਾਂ ਕੋਈ ਪਿਆਜ਼ ਲਾਉਂਦਾ ਜਾਂ ਕੋਈ ਲਸਣ ਲਾਉਂਦਾ ਜਾਂ ਕੋਈ ਟਿੰਡੋ ਜਾਂ ਭਿੰਡੀ ਭਿੰਡੀ ਦੇਖੋ ਪਰ ਉਹਨੂੰ ਉਹਦੀ ਫਸਲ ਦਾ ਮੁੱਲ ਮਿਲ ਜੇ ਕੋਈ ਭਿੰਡੀ ਲਾਉਂਦਾ ਭਿੰਡੀ ਤੇ ਮਿਹਨਤ ਬਹੁਤ ਜ਼ਿਆਦਾ ਆ ਬਹੁਤ ਜ਼ਿਆਦਾ ਕੰਡ ਵਗੈਰਾ ਹੁੰਦੀ ਹੈ ਦੇਖੋ ਲਹੂ ਨਿਕਲੋ ਹੱਥ ਉਂਗਲਾਂ ਗਲ ਜਾਂਦੀਆਂ ਨੇ ਪਰ ਜਦੋਂ ਉਹਨੂੰ ਰੇਟ ਨਹੀਂ ਮਿਲਦਾ ਉਹ ਉੱਥੋਂ ਭੱਜ ਲੈਂਦੇ ਅਸਲ ਚ ਕਿਸਾਨੀ ਬਗਾਨੇ ਹੱਥ ਡੋਰ ਹੋ ਗਈ ਕਿਸਾਨ ਦਾ ਫਸਲ ਆਪਦੀ ਆ ਰੇਟ ਬਗਾਨੇ ਦਾ ਜੇ ਕਿਸਾਨ ਦਾ ਕੋਈ ਆਪਦਾ ਕਣਕ ਝੋਨੇ ਵਾਂਗੂ ਜਾਂ ਕੋਈ ਇਹਦਾ ਮਨ ਕੋਈ ਸਟੋਰ ਸਿਸਟਮ ਵੀ ਕੀਤਾ ਜਾਵੇ ਸਟੋਰਿੰਗ ਵੀ ਸਟੋਰ ਹੁੰਦੀ ਹੋਵੇ ਮਨ ਉਹ ਜੇ ਕੋਈ ਸਿਸਟਮ ਬਣਾਏ ਜਾਣ ਜਾਂ ਇਹਨਾਂ ਦੇ ਕੋਈ ਪੱਕੇ ਮਾੜੇ ਮੋਟੇ ਫਿਕਸ ਰੇਟ ਕੀਤੇ ਜਾਣ ਫਿਰ ਵੀ ਇਹਦਾ ਕੋਈ ਨਾ ਕੋਈ ਹੱਲ ਹੋ ਜੇ ਚੱਲ ਇਹ ਤਾਂ ਬਾਈ ਯਾਰ ਲੋਕ ਛੱਡ ਜਾਣਗੇ ਜਿਹੜਾ ਕੋਈ ਛੱਡ ਜਾਣਗੇ ਬਾਈ ਐਤਕੀ ਬਨ ਦੇਖ ਕੇ ਘਾਟੇ ਨੂੰ ਐਤਕੀ ਵਾਲੇ ਨੂੰ ਬਾਈ ਜਿਵੇਂ ਜਿਵੇਂ ਬੂਟੇ ਵੱਡੇ ਹੁੰਦੇ ਆ ਕਿਸਾਨ ਦੀਆਂ ਆਸਾਂ ਵੀ ਨਾਲ ਵੱਧਦੀਆਂ ਨੇ ਵੀ ਯਾਰ ਇਸ ਵਾਰ ਆਪਾਂ ਐਂ ਕਰ ਲਾਂਗੇ ਹਨਾ ਵੀ ਆਹ ਚੀਜ਼ ਕਰ ਲਾਂਗੇ ਆਹ ਚੰਗਾ ਕਰ ਲਾਂਗੇ ਪਰ ਜਦੋਂ ਇਹ ਆਪਦੀ ਮਤਲਬ ਆਪਦਾ ਮੁੱਲ ਵੀ ਨਹੀਂ ਮੋੜਦੀਆਂ ਸਗੋਂ ਹੱਡ ਪੈਂਦੀਆਂ ਫਿਰ ਵਿਚਾਰਾ ਹਜੇ ਕਿਸਾਨ ਮਜਬੂਰੀ ਬਸ ਕੀ ਕਰੇ ਲੱਖ ਰੁਪਇਆ ਤੇ ਖਰਚਾ ਹੈ ਹਜੇ ਲੱਖ ਨਹੀਂ ਵੱਟਿਆ ਹਜੇ 60-50 ਚ ਹੀ ਫਿਰਦੇ ਆ ਥੱਲੇ ਹੀ ਫਿਰਦੇ ਆ ਠੀਕ ਹੈ ਬਾਈ ਜੇ ਚੱਲੀ ਗਏ ਮੈਨੂੰ ਲੱਗਦਾ ਖਰਚਾ ਵੀ ਨਹੀਂ ਪੂਰਾ ਹੋਣਾ ਨਹੀਂ ਹੋਣਾ ਕਿਉਂ ਬਾਈ ਖਰਚਾ ਹੁਣ ਜੇ ਮੰਨ ਲਓ ਤੜਾਉਂਗੇ ਖਰਚਾ ਵਧੂਗਾ ਕਿਉਂ ਲੇਬਰ ਦਾ ਵੱਧ ਰੁਪਈਏ ਵਧਣਗੇ ਚਲੋ ਹਾਂ ਸਭ ਕੁਛ ਹੀ ਮਨ ਸੋਚਣਾ ਪੈਂਦਾ ਇਹ ਤੇ ਮਨ ਕੋਈ ਖਾਦ ਵੀ ਦੇਣੀ ਫਿਰ ਹੁਣ ਕੁਛ ਨੀ ਇਹ ਤੇ ਕਰਨ ਨੂੰ ਜੀ ਕਰਦਾ ਚਲੋ ਹੁਣ ਆਇਆ ਵੀ ਪਾਣੀ ਲਾ ਦੋ ਕੱਲਾ ਹਨਾ ਵੀ ਉਹ ਕੋਈ ਸੁੰਡੀ ਪੈਂਦੀ ਇਹਨੂੰ ਸੁੰਡੀ ਮਨ ਜੀ ਜਿਹੜੇ ਫਲ ਤੇ ਮੂੰਹ ਲੱਗ ਗਿਆ ਉਹ ਫਲ ਸਾਰਾ ਥੱਲੇ ਗਿਰ ਜਾਂਦਾ ਹੁਣ ਆਇਆ ਵੀ ਯਾਰ ਸੁੰਡੀ ਨੂੰ ਖਾ ਲੈਂਦੇ ਵੀ ਛੱਡੋ ਪਹਿਲਾਂ ਵੀ ਖਾ ਲੈਂਦੇ ਹੋਰ ਜਿਹੜੀ ਮਨ ਕਿਰਦਾ ਫਲ ਕਿਰ ਜੇ
ਸਹੀ ਗੱਲ ਆ ਬਾਈ ਇਹ ਮੰਨ ਲਾ ਨਾ ਇਹ ਅਸਲ ਇਹ ਕਹਿਣਾ ਹੀ ਸੌਖਾ ਵੀ ਭਾਈ ਆ ਇਹਨਾਂ ਨੇ ਐ ਕਰ ਲਿਆ ਸਬਜ਼ੀ ਚੋਂ ਇੰਨੇ ਬਟਲੇ ਜਾਂ ਕਿਵੇਂ ਹਨਾ ਪਰ ਜਿਹਦੇ ਹੱਡੀ ਬੀਜਦੀ ਆ ਉਹਨੂੰ ਪਤਾ ਕਾਲੇ ਬਲਦ ਦੀ ਕਮਾਈ ਹੁੰਦੀ ਜਿਵੇਂ ਕਾਲਾ ਬਲਦ ਪਹਿਲਾਂ ਬਜ਼ੁਰਗ ਵਾਹੁੰਦੇ ਸੀ ਨਾ ਕਾਲੇ ਬਲਦ ਦੀ ਕਮਾਈ ਵੀ ਹੱਡ ਗਾਲਦਾ ਸੀ ਪਹਿਲਾਂ ਕਿਸਾਨ ਨੂੰ ਆਪਦੇ ਹੱਡ ਗਾਲਣੇ ਪੈਂਦੇ ਆ ਪੂਰਾ ਖਰਚਾ ਕਰਨਾ ਪੈਂਦਾ ਪੂਰੀ ਮਿਹਨਤ ਕਰਨੀ ਪੈਂਦੀ ਆ ਇਹਨੂੰ ਬਚਾਉਣ ਲਈ ਠੰਡ ਤੋਂ ਬਚਾਉਣ ਲਈ ਲਿਫਾਫੇ ਵਗੈਰਾ ਫੇਰ ਇਹਨੂੰ ਮਨ ਸਾਰਾ ਮਨ ਕੋਰੇ ਤੋਂ ਬਚਾਉਣ ਲਈ ਭਜਦਾ ਰਾਤਾਂ ਨੂੰ ਪਾਣੀ ਲਾਉਂਦਾ ਫੇਰ ਇਹਨੂੰ ਹੁਣ ਲੋਆਂ ਚ ਵੀ ਲੋ ਨਾਲ ਵੀ ਇਹਦੇ ਵੱਖੋ ਵੱਖਰੇ ਸਾਰੇ ਧਿਆਨ ਜਿਵੇਂ ਬੱਚੇ ਨੂੰ ਪਾਲਦੇ ਆ ਹੌਲੀ ਹੌਲੀ ਬੱਚਾ ਵੱਡਾ ਹੋਈ ਜਾਂਦਾ ਹਨਾ ਉਵੇਂ ਇਹ ਬੂਟਿਆਂ ਦਾ ਮਨ ਧਿਆਨ ਰੱਖ ਕੇ ਵੀ ਆਪਾਂ ਨੂੰ ਇਹ ਤੇ ਆਸਾਂ ਹੁੰਦੇ ਵੀ ਆਪਾਂ ਨੂੰ ਇਹ ਮਨ ਫਲ ਲੱਗੂਗਾ ਆਪਾਂ ਨੂੰ ਕੋਈ ਚਾਰ ਪੈਸੇ ਮਨ ਬਣ ਕੋਈ ਆਪਣੇ ਮਨ ਲੱਗ ਕੇ ਵੀ ਮਿਹਨਤ ਬਣ ਜੂਗੀ ਪਰ ਬਣਦੀ ਨੀ ਦੀਦੀ ਜਿਵੇਂ ਤੇ ਜਿੰਨੀ ਮਿਹਨਤ ਹੋਈ ਆ ਜਿੰਨੀ ਹੱਡ ਤੋੜ ਕਮਾਈ ਹੋਈ ਆ ਵੀ ਉਨੀ ਪੂਰੀ ਨੀ ਹੁੰਦੀ ਅੱਜ ਤਾਂ ਬਹੁਤ ਜ਼ਿਆਦਾ ਘੱਟ ਆ ਪਰ ਸਾਰੇ ਕਿਸਾਨ ਵੀਰਾਂ ਨੂੰ ਤੁਸੀਂ ਕਿਤੇ ਹੀ ਪਤਾ ਕਰ ਲਓ ਕਿਤੇ ਮਰਜ਼ੀ ਪਤਾ ਕਰ ਲਓ ਤੁਸੀਂ ਅੱਜ ਦੀ ਘੜੀ ਚ ਬਹੁਤ ਮੰਦੀ ਹਾਲਤ ਹੈ ਬਹੁਤ ਔਖਾ ਵੀ ਆਪਣੇ ਕਿਸਾਨ ਲੰਬੀ ਮਿਰਚ ਦੀ ਵੀ ਇਹੀ ਬਰੀਕ ਹੋ ਗਿਆ ਕੰਮ ਉਹ ਵੀ ਬਣ ਜੇ ਤਾਂ ਉਹਦਾ ਕੋਈ ਰੇਟ ਹੋਵੇ ਤਾਂ ਬਣ ਜਾਂਦਾ ਨਹੀਂ ਉਹਦਾ ਵੀ ਡਾਊਨ ਹੀ ਹੈ ਕੰਮ ਸਹੀ ਗੱਲ ਆ ਬਈ ਸਹੀ ਇਸ ਤਰ੍ਹਾਂ ਗੱਲਾਂ ਹੋ ਜਾਂਦੀਆਂ ਸਭ ਤੋਂ ਸਾਰੀ ਬੁਰਾ ਹਾਲ ਕੁਦਰਤ ਵੱਲੋਂ ਕੋਈ ਸਾਲਾ ਕੋਈ ਸਿਸਟਮ ਤੇ ਉੱਤੋਂ ਕੁਦਰਤ ਦੀਆਂ ਮਾਰਾਂ ਪਈਆਂ ਸ਼ੁਰੂ ਚ ਮਨ ਕਣਕ ਤੇ ਪੈ ਗਈਆਂ ਗੜੇ ਮਾਰੀ ਹੋ ਗਈ ਇਹ ਤੇ ਪੈ ਗਏ ਉਦੋਂ ਗੜੇ ਮਾਰੀ 24 ਮਨ ਮਾਰਚ ਵਾਲਾ ਉਦੋਂ ਲੱਡੂਆਂ ਚ ਡੀਡੀ ਮਿਰਚ ਉਦੋਂ ਥੋੜਾ ਰੇਟ ਸੀਗਾ ਉਦੋਂ ਸ਼ੁਰੂ ਸ਼ੁਰੂ ਚ ਰੇਟ ਸੀਗਾ ਉਦੋਂ ਤੜਾਈ ਨੀ ਹੋਈ ਤੜਾਈ ਲੇਟ ਹੋ ਗਈ ਕੁਛ ਗੜੇ ਮਾਰੀ ਨੇ ਥੱਲੇ ਘੇਰਤੀ ਕੁਛ ਮੀਂਹ ਦਾ ਪਾਣੀ ਖੜ ਗਿਆ ਮੀਂਹ ਦੇ ਪਾਣੀ ਚ ਆਪਾਂ ਇਹਨੂੰ ਤੋੜ ਨੀ ਸਕਦੇ ਸੀ ਉਦੋਂ ਬਸ ਇਸ ਤਰ੍ਹਾਂ ਬਸ ਜਿੱਥੇ ਅਸਲ ਬਾਈ ਇਹ ਤਾਂ ਰੱਬ ਹੱਥ ਡੋਰੀ ਹੈ ਹਨਾ ਕਿਸਾਨ ਦੀ ਤਾਂ ਇਹ ਖੁੱਲੇ ਸਮਾਨ ਥੱਲੇ ਦਾ ਕੋਈ ਪਤਾ ਨਹੀਂ ਵੀ ਕੀ ਚੀਜ਼ ਬਣਨੀ ਹੈ ਜਿੰਨਾ ਚਿਰ ਇਹ ਮੰਡੀ ਚ ਵਿਕੇ ਨਾ ਆਪਾਂ ਨੂੰ ਚੰਗਾ ਰੇਟ ਨਾ ਮਿਲੇ ਤੇ ਕੋਈ ਚੰਗੀ ਆਮਦਨ ਇਹਦਾ ਕੋਈ ਪਤਾ ਨਹੀਂ ਵੀ ਕੀ ਬਣਨਾ ਸਹੀ ਗੱਲ ਹੈ ਬਾਈ ਵੀ ਮੰਨ ਲਾ ਵੀ ਜਿੰਨੇ ਮੰਨ ਲਾ ਜਿਹੜੇ ਬੰਦੇ ਦੀ ਜਿਹੜੀ ਚੀਜ਼ ਆ ਹਰੇਕ ਬੰਦਾ ਉਹਦਾ ਮੁੱਲ ਲਾਉਂਦਾ ਪਰ ਇਕੱਲਾ ਕਿਸਾਨ ਹੈ ਇਹੋ ਜਿਹਾ ਜਿਹੜਾ ਆਪਦੀ ਚੀਜ਼ ਦਾ ਮੁੱਲ ਨਹੀਂ ਲਾ ਸਕਦਾ ਤੇ ਉਹਨੂੰ ਵੇਚਣ ਲਈ ਵੀ ਚਾਰ ਚਾਰ ਦਿਨ ਮੰਡੀਆਂ ਚ ਰੋਲਣਾ ਪੈਂਦਾ ਮੰਨ ਲਓ ਧੱਕੇ ਖਾਣੇ ਪੈਂਦੇ ਆ ਹਨਾ ਹੁਣ ਜਿਵੇਂ ਮੰਨ ਲਓ ਬਾਈ ਹੋਰੇ ਪਹਿਲਾਂ ਆਪ ਵੀ ਗੱਡੀਆਂ ਲੈ ਕੇ ਜਾਂਦੇ ਹੁੰਦੇ ਸੀ ਤੇ ਉਦੋਂ ਹੁਣ ਮੰਨ ਲਓ ਅੱਡੋ ਅੱਡੀ ਮੰਡੀਆਂ 'ਚ ਹੁਣ ਇਹੋ ਜਿਹਾ ਸਿਸਟਮ ਹੋ ਰਿਹਾ ਬਾਈ ਮੰਨ ਲਓ ਕਰੋਨਾ ਕਾਲ 'ਚ ਨਹੀਂ ਇੰਨਾ ਮੰਦਾ ਆਇਆ ਹੁਣ ਸਾਰੀਆਂ ਮੰਡੀਆਂ 'ਚ ਹੀ ਇੰਨਾ ਮੰਦਾ ਆ ਰਿਹਾ ਵੀ ਵਿਚਾਰਾ ਕਿਸਾਨ ਜਾਵੇ ਤਾਂ ਜਾਵੇ ਕਿਹੜੇ ਪਾਸੇ ਹਨਾ ਜੇ ਆਪਾਂ ਸੋਚਦੇ ਹਾਂ ਵੀ ਮੰਨ ਲਓ ਬਦਲਾਅ ਲਿਆਈਏ ਤਾਂ ਫਿਰ ਇੱਥੇ ਆ ਕੇ ਚਿੱਤ ਤੱਕ ਜਾਂਦਾ ਵੀ ਜਦੋਂ ਕੁਛ ਬਈ ਬਚਦਾ ਨਹੀਂ ਹਨਾ ਇੱਥੇ ਆ ਕੇ ਆਸਾਂ ਹੁੰਦੀਆਂ ਨੇ ਹੈ ਇੱਥੇ ਆ ਕੇ ਆਸਾਂ ਹੁੰਦੀਆਂ ਜਦੋਂ ਇੱਥੇ ਆ ਕੇ ਫਿਰ ਮਨ ਡੋਲ ਜਾਂਦਾ ਵੀ ਯਾਰ ਛੱਡੋ ਪਰੇ ਕਿਉਂ ਇਹ ਤੇ ਮਿਹਨਤ ਆ ਰੋਜ਼ ਦੀ ਸਬਜ਼ੀ ਤੇ ਰੋਜ਼ ਦੀ ਮਿਹਨਤ ਆ ਜਿਹੜਾ ਕਣਕ ਝੋਨਾ ਉਹ ਇੱਕ ਦਿਨ ਚ ਮਸ਼ੀਨ ਨੇ ਵੱਢ ਦੇਣੀ ਝੋਨਾ ਵੱਢ ਦੇਣਾ ਨਿਬੜ ਜਾਣਾ ਕੰਮ ਇਹਨੇ ਰੋਜ਼ ਤੈਨੂੰ ਵਿੱਚ ਭਾਲਣਾ ਹੈ ਵੀ ਅੱਜ ਮੇਰੇ ਇਹ ਕਿਤੇ ਨਾ ਰਿਸ਼ਤੇਦਾਰੀ ਚ ਜਾਣ ਦੇਵੇ ਨਾ ਕਿ ਤੈਨੂੰ ਆਸੇ ਪਾਸੇ ਜਾਣ ਦੇਵੇ ਜੇ ਕੋਈ ਵੱਗ ਗਿਆ ਤੇ ਕੁਛ ਨਾ ਕੁਛ ਉਹਦੀ ਵਿੰਗਾ ਟੇਢਾ ਹੋ ਜਾਂਦਾ ਇਹਨੂੰ ਕੋਈ ਬਿਮਾਰੀ ਪੈ ਜਾਂਦੀ ਹੈ ਇਹਨੂੰ ਕੁਛ ਮਨ ਕੋਈ ਨਾ ਕੋਈ ਆਦਿ ਲਪੇਟ ਸੁਬਾਹ ਤੋਂ ਸ਼ਾਮ ਮੰਨ ਲਓ ਵਿੱਚ ਭਾਲਦੀ ਹੈ ਬੰਦਾ ਜਿਹੜੀ ਦੇਖ ਰੇਖ ਇਹ ਤਾਂ ਹੁਣ ਅਸੀਂ ਮੰਦੇ ਕਰਕੇ ਵੀ ਦੇਖ ਰੇਖ ਕਰਨ ਨੂੰ ਹਟ ਗਏ ਠੀਕ ਹੈ ਬਾਈ ਤੇ ਨਹੀਂ ਇਹ ਪੂਰੀ ਦੇਖ ਰੇਖ ਨਾਲ ਪੂਰਾ ਮਨ ਆਪਾਂ ਨੂੰ ਐ ਹੁੰਦਾ ਵੀ ਝਾੜ ਵਧੀਆ ਲਈ ਸਾਰੇ ਕਿਸਾਨਾਂ ਨੂੰ ਹੁੰਦਾ ਵੀ ਕੋਈ ਵਧੀਆ ਝਾੜ ਲਵਾਂਗੇ ਹਨਾ ਸਹੀ ਗੱਲ ਹੈ ਬਾਈ ਇੱਥੇ ਮੰਦਾ ਮਾਰਦਾ ਬਸ ਕਿਸਾਨ ਦਾ ਤਾਂ ਬਾਈ ਰੱਬ ਹੀ ਰੱਖਿਆ ਕਿ ਨਹੀਂ ਖੁੱਲੇ ਅਸਮਾਨ ਥੱਲੇ ਪਈ ਹੈ ਆਪਣੀਆਂ ਸਾਰੀਆਂ ਆਸਾਂ ਖੁੱਲੇ ਅਸਮਾਨ ਥੱਲੇ ਹੈ ਚਲੋ ਕੋਈ ਗੱਲ ਨੀ ਬਾਈ ਰੱਬ ਚਲੋ ਕੋਈ ਦਿਲ ਸਮਝਾਉਣਾ ਵੀ ਚਲੋ ਦੇਖੀ ਜਾਊ ਹਨਾ ਜਿਵੇਂ ਬਣੂ ਆ ਬਸ ਜੋ ਵੀ ਹੈ ਚੰਗਾ ਹੋਵੇ ਜਿੰਨਾ ਚੰਗਾ ਚਲੋ ਆਏ ਇੰਨੀ ਅਰਦਾਸ ਕਰਦੇ ਆ ਵੀ ਜਿੰਨਾ ਕ ਆਪਣੇ ਘਰੇ ਕਮਾਈ ਆਉਂਦੀ ਆ ਉਹ ਚੰਗੇ ਥਾਂ ਲੱਗੇ ਆ ਪਤਾ ਇਹ ਕਹਿੰਦੇ ਵੀ ਸਾਰੇ ਕਿਸਾਨ ਖੁਸ਼ਹਾਲ ਹੋਣ ਨਾਲ ਮਜ਼ਦੂਰ ਭਰਾ ਵੀ ਖੁਸ਼ਹਾਲ ਹੋਣ ਆਪਾਂ ਸਾਰਿਆਂ ਦੇ ਸੁੱਖ ਸੁੱਖਦੇ ਜਿਹੜੇ ਕਾਮੇ ਵੀਰ ਜਾਂ ਬੀਬੀ ਆਪਣਾ ਕੰਮ ਕਰਦੇ ਨੇ ਉਹ ਵੀ ਖੁਸ਼ੀ ਵਸਣ ਸਹੀ ਗੱਲ ਹੈ ਸਹੀ ਗੱਲ ਵੀ ਚਲੋ ਜਿਵੇਂ ਮਨ ਕਮਾਈ ਚੰਗੇ ਥਾਂ ਲੱਗੇ ਕਮਾਈ ਚੰਗੇ ਥਾਂ ਲੱਗੇ ਘਾਟੇ ਵੱਧੇ ਜ਼ਿੰਦਗੀ ਨਾਲ ਹੀ ਹੈ ਬਾਈ ਕਿ ਨਹੀਂ ਬਸ ਜ਼ਿੰਦਗੀ ਨਾਲ ਚਲੋ ਮਨ ਸਮਝਾ ਲਾਂਗੇ ਭਰਾਵਾ ਹਨਾ ਚਲੋ ਪਰ ਮਿਹਨਤ ਦਾ ਮਤਲਬ ਵੀ ਆਪਾਂ ਇੱਕ ਨਾ ਹਰੇਕ ਕਿਸਾਨ ਨੂੰ ਮਿਹਨਤ ਦਾ ਉਹਦੀ ਦਾ ਮੁੱਲ ਮਿਲੇ ਸਹੀ ਗੱਲ ਆ ਕੋਈ ਕਿਸੇ ਕਿਸਮ ਦੀ ਖੇਤੀ ਕਰਦਾ ਕੋਈ ਫੁੱਲਾਂ ਦੀ ਕਰਦਾ ਕੋਈ ਮੁਰਗੀ ਪਾਲਣਾ ਮੱਖੀ ਪਾਲਣਾ ਕੁਛ ਵੀ ਹੈ ਹਰੇਕ ਸੋ ਬਾਈ ਇਹ ਮੰਨ ਲਓ ਐਂ ਕੋਈ ਕਿੱਤਾ ਕੋਈ ਹੈ ਹਨਾ ਵੀ ਮੰਨ ਲਓ ਐਂ ਨਹੀਂ ਆਪਾਂ ਕਹਿ ਸਕਦੇ ਜਾਂ ਜਿਵੇਂ ਆਪਾਂ ਕਹਿ ਦਿੰਦੇ ਹਾਂ ਵੀ ਯਾਰ ਫਲਾਨਾ ਤਾਂ ਵੀ ਮੰਨ ਲਾ ਨੋਟਾਂ ਨੂੰ ਜੱਫੀਆਂ ਪਾਉਂਦਾ ਉਹ ਤਾਂ ਬਾਹਲੀ ਕਮਾਈ ਕਰਦਾ ਸੋ ਐਵੇਂ ਦੀ ਗੱਲ ਨਹੀਂ ਹੁੰਦੀ ਵੀ ਹਰੇਕ ਕਿੱਤੇ 'ਚ ਜਾਂ ਹੁਣ ਜਿਵੇਂ ਸਬਜ਼ੀ 'ਚ
सब्जी चला लो फुला चला लो जा कणक झोने चला लो कदे वाधा कदे घाटा चलदा ही रहिंदा जे वाधा हुंदा तां उहनूं घाटा भी बहुत हुंदा जिहदे हड लगदी आ उही जाणदा बई बाहरों गल्लां करनियां देख के गल्लां करनियां बहुत सौखियां ने ठीक है आले वल्द दी कमाई हुंदी ते भरावो अज दी हालत बहुत मंदी है चलो सारे वीरां नूं प्रभु सत श्री अकाल चलो ठीक है बाई जी सत श्री अकाल मिलदे हैं अगली गल्लबात